सत श्री अकाल दोस्तों, तुहाडा सारयां दा एक बार फिर तो आई न्यूज़ पंजाब दीआं खबरां विच स्वागत है। तुसी इत्थे हर खबर एक एक करके विस्तार विच जाणोगे, पर उस तो पहला तुहानू सब नू एक बेनती है कि इस वीडियो नू लाइक करो अते पूरा जरूर देखो। आओ जानदे हां अज दी पहली वड्डी खबर। इंसाफ होके ही रहेगा चाहे कोई भी कीमत चुकानी पवे सिद्धू। जी हाँ दोस्तों, तुहानू दस दईए कि साबका मंत्री नवजोत सिंह सिद्धू ने बुधवार नू भी सरकार ते निशाना विन्या। उन्हां कहा कि इंसाफ तां होके ही रहेगा चाहे कोई भी कीमत चुकानी पवे। सोशल मीडिया ते सिद्धू ने लिखा कि किसी राजनेता की सब तो वड्डी पूंजी उसके किरदार ते लोकां दा भरोसा हुंदा है। साल 2020 लॉकडाउन दौरान लोकां दी मदद करन विच उन्हां दा सहयोग करन लई सिख संगत ते पुलिस जुलम दे शिकार बेकसूर बरगाड़ी तो चल के उना दे घर पहुंचे सन। सिद्धू ने कहा कि ओह उना दा विश्वास ते इस उम्मीद नू किवें तोड़ सकदे हन। सिद्धू दे इस बयान नू संसद मैंबर रवनीत सिंह बिट्टू दे बयान नाल जोड़ के वेखिया जा रहा है, जिस विच बिट्टू ने कहा कि सिद्धू ने बेअदबी गोली कांड दे मामले ते नहीं सगो उदो तो विरोधी तेवर अख्तियार किते होए हन जदों तो उना दा मंत्रालय खोया गया है। मौजूदा सरकारी कॉलेजां विच जमा फंडां दे जोर ते नवें सरकारी कॉलेज चलाउण दी तैयारी विच सरकार। जी हां दोस्तों, तुहानू दस दईए कि पंजाब सरकार राज दे सरकारी कॉलेजां नू आर्थिक मदद देण दी बजाए उन्हां तों ही नवें कॉलेज खोलण लई आर्थिक मदद मंग रही है, जो अत शर्मनाक होण दे नाल ही निंदणयोग वी है। इह दोष अज उच्च सिक्ख्या विभाग वल्लों जारी हुक्मां दी कापी नू ट्वीट करदे होए पंजाब दे सिक्ख्या मंत्री डॉक्टर दलजीत सिंह चीमा ने अपने ट्विटर हैंडल जरिए पंजाब सरकार ते लाए। उन्हां कहा कि डायरेक्टर सिक्ख्या विभाग पंजाब वल्लों एक पत्र जारी करदे होए सूबे दे वख-वख सरकारी कॉलेजां नूं पंजाब सरकार वल्लों नवें खोले जाण वाले कॉलेजां नूं हर कॉलेज नूं 5 लाख रुपए की आर्थिक मदद देण दे संबंध विच हुक्म जारी किए गए हन। हुणे हुणे इन्हां सूबियां विच चक्करवात आउण दा अलर्ट होया जारी, देखो पूरी खबर। जी हां दोस्तों, तुहानू दस दईए कि मौसम विभाग ने अगले कुछ दिनां विच अरब सागर विच चक्करवात दे आउण दी भविखबाणी कीते जाण तों बाद गुजरात दे मुख मंत्री विजय रूपाणी ने बुधवार नूं इक बैठक कीती अते तटवर्ती जिलियां दे अधिकारियां नूं चौकस रहण अते जरूरी उपा करन दे निर्देश दिते। सरकार दे इक मंत्री ने इह जानकारी अधिकारियां दा अनुमान है कि पूरब केंद्री अरब सागर विच चक्करवात दे कारण सौराष्ट्र ते दक्षिणी खेत्र समेत गुजरात दे तटवर्ती हिस्सेयां विच गरज नाल मीह पै सकदा है। हालांकि इस बारे कोई चेतावनी नहीं है कि जे अजिहा हुंदा है तां गुजरात नूं प्रभावित करेगा। गृह राज मंत्री प्रदीप सिंह जडेजा ने गांधीनगर विच पत्रकारां नूं कहा, मुख मंत्री ने संभावित चक्करवात दे मद्देनजर अधिकारियां नूं लोड़ीदियां हदायतां दित्तियां हन। उन्हां कहा कि यह अनुमान लगाया जा रहा है कि जेकर कोई चक्करवात आउंदा है तां इसका असर गुजरात दे सौराष्ट्र अते कच्छ खेत्र ते पएगा। पंजाब दे इना किसाना खिलाफ केंद्र सरकार लवेगी सख्त एक्शन, हो जाओ सावधान। जी हां दोस्तों, तुहानू दस दईए कि पंजाब विच हुण प्रधानमंत्री किसान सम्मान निधि योजना दे करोड़ां रुपए दे घपले दे संकेत मिल रहे हन। पंजाब सरकार दे अंकड़ियां अनुसार सूबे विच 10.25 लाख किसान परिवार हन, पर प्रधानमंत्री दी इस योजना विच पंजाब विच लाभपात्री किसान परिवारां दी गिणती 17.84 लाख तो वध है, जो हर साल इस स्कीम तहत प्रति किसान 6000 रुपए लै रहे हन। करीब लगभग 8 लाख किसान कित्थों आ गए अते केड़े किसानां नूं 450 करोड़ तो वध दी केंद्र सरकार दी रकम जा रही है, इस दी जांच प्रधानमंत्री दफ्तर दे निर्देशां ते ऑडिट दी इक होर विशेष टीम वल्लों चंडीगढ़ विच कीती गई है। इह योजना केंद्र सरकार ने साल 2018-19 विच शुरू कीती सी। हु
ਹੁਣੇ ਹੁਣੇ ਜਾਰੀ ਹੋਇਆ ਤਾਜ਼ਾ ਵੱਡਾ ਅਲਰਟ। ਪੰਜਾਬ ਵਿੱਚ ਪੈ ਸਕਦੇ ਹਨ ਗੜੇ ਤੇ ਭਾਰੀ ਮੀਂਹ, ਹੋ ਜਾਵੋ ਸਾਵਧਾਨ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਮੌਸਮ ਸੰਬੰਧੀ ਕਈ ਤਰ੍ਹਾਂ ਦੇ ਬਦਲਾਅ ਸਾਹਮਣੇ ਆ ਰਹੇ ਹਨ। ਭਾਰਤ ਵਿੱਚ ਕਈ ਥਾਵਾਂ ਤੇ ਭਾਰੀ ਮੀਂਹ ਦੀ ਝਲਕ ਮਹਿਸੂਸ ਕੀਤੀ ਜਾ ਰਹੀ ਹੈ ਅਤੇ ਕਈ ਥਾਵਾਂ ਤੇ ਤੇਜ਼ ਹਵਾਵਾਂ ਚੱਲ ਰਹੀਆਂ ਹਨ। ਪਰ ਹੁਣ ਮੌਸਮ ਨਾਲ ਸੰਬੰਧਿਤ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਚੱਲਦਿਆਂ ਮੌਸਮ ਵਿਭਾਗ ਦੇ ਵੱਲੋਂ ਹੁਣ ਲੋਕਾਂ ਨੂੰ ਅਲਰਟ ਰਹਿਣ ਦੀ ਗੱਲ ਕਹੀ ਜਾ ਰਹੀ ਹੈ। ਇਸ ਲਈ ਜੇਕਰ ਤੁਸੀਂ ਵੀ ਬਾਹਰ ਜਾ ਰਹੇ ਹੋ ਤਾਂ ਮੌਸਮ ਦੀ ਖਬਰ ਨੂੰ ਜ਼ਰੂਰ ਪੜ੍ਹ ਲਵੋ। ਦਰਅਸਲ ਪਿਛਲੇ ਕੁਝ ਦਿਨਾਂ ਤੋਂ ਪੱਛਮੀ ਚੱਕਰਵਾਤ ਸਰਗਰਮ ਹੈ, ਜਿਸ ਕਾਰਨ ਪੰਜਾਬ ਅਤੇ ਹਰਿਆਣਾ ਅਤੇ ਇਸ ਦੇ ਨਾਲ ਲੱਗਦੇ ਕੁਝ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਤੇ ਤੇਜ਼ ਹਵਾਵਾਂ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਦਰਅਸਲ ਮੌਸਮ ਵਿਭਾਗ ਦੇ ਵੱਲੋਂ ਹੋਣ ਵਾਲੇ 2-3 ਦਿਨਾਂ ਸੰਬੰਧੀ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 12 ਮਈ ਅਤੇ 13 ਮਈ ਨੂੰ ਕੁਝ ਇਲਾਕਿਆਂ ਦੇ ਵਿੱਚ ਗੜੇਮਾਰੀ ਹੋ ਸਕਦੀ ਹੈ। ਇਸ ਤੋਂ ਇਲਾਵਾ ਮੌਸਮ ਵਿਭਾਗ ਚੰਡੀਗੜ੍ਹ ਦੇ ਮਾਹਿਰਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ 12 ਮਈ ਤੋਂ ਲੈ ਕੇ 15 ਮਈ ਤੱਕ ਹਰਿਆਣਾ ਅਤੇ ਪੰਜਾਬ ਦੇ ਨਜ਼ਦੀਕੀ ਇਲਾਕੇ ਦੇ ਵਿੱਚ ਭਾਰੀ ਮੀਂਹ ਅਤੇ ਤੇਜ਼ ਹਵਾਵਾਂ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਪੰਜਾਬ ਵਿੱਚ ਕੋਰੋਨਾ ਕਰਕੇ 197 ਮੌਤਾਂ ਨਾਲ 8,347 ਕੇਸ ਆਏ ਸਾਹਮਣੇ। ਦੇਖੋ ਵੱਖ ਵੱਖ ਸ਼ਹਿਰਾਂ ਵਿੱਚ ਮੌਤਾਂ ਦਾ ਅੰਕੜਾ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿੱਚ ਬੁੱਧਵਾਰ ਨੂੰ ਕੋਰੋਨਾ ਨਾਲ 197 ਸੰਕ੍ਰਮਿਤ ਲੋਕਾਂ ਦੀ ਮੌਤ ਹੋ ਗਈ ਅਤੇ 8,347 ਨਵੇਂ ਮਾਮਲੇ ਸਾਹਮਣੇ ਆਏ ਹਨ। ਇਸ ਦੇ ਨਾਲ ਹੀ 324 ਦੀ ਹਾਲਤ ਨਾਜੁਕ ਬਣੀ ਹੋਈ ਹੈ। 9,736 ਮਰੀਜ਼ਾਂ ਨੂੰ ਆਕਸੀਜਨ ਸਪੋਰਟ ਤੇ ਰੱਖਿਆ ਗਿਆ ਹੈ, ਜਿਨ੍ਹਾਂ ਨੂੰ ਸਾਹ ਲੈਣ ਵਿੱਚ ਮੁਸ਼ਕਲ ਆ ਰਹੀ ਹੈ। ਇਸ ਸਮੇਂ ਰਾਜ ਵਿੱਚ 79,963 ਕੇਸ ਐਕਟਿਵ ਹਨ। ਪੰਜਾਬ ਵਿੱਚ ਹੁਣ ਤੱਕ 4,67,539 ਮਰੀਜ਼ ਕੋਰੋਨਾ ਨਾਲ ਸੰਕ੍ਰਮਿਤ ਹੋ ਚੁੱਕੇ ਹਨ। ਇਸ ਤੋਂ ਇਲਾਵਾ 376,465 ਮਰੀਜ਼ ਸਿਹਤਯਾਬ ਹੋ ਚੁੱਕੇ ਹਨ। ਪੰਜਾਬ ਅੰਦਰ ਮੌਤਾਂ ਦਾ ਕੁੱਲ ਅੰਕੜਾ 11,111 ਹੋ ਗਿਆ ਹੈ। ਬੁੱਧਵਾਰ ਨੂੰ ਲੁਧਿਆਣਾ ਵਿੱਚ 28, ਪਟਿਆਲਾ ਅਤੇ ਬਠਿੰਡਾ ਵਿੱਚ 20-20, ਅੰਮ੍ਰਿਤਸਰ ਵਿੱਚ 19, ਸੰਗਰੂਰ ਵਿੱਚ 14, ਮੁਕਤਸਰ ਅਤੇ ਜਲੰਧਰ ਵਿੱਚ 9-9, ਕਪੂਰਥਲਾ, ਹੁਸ਼ਿਆਰਪੁਰ ਅਤੇ ਫਾਜ਼ਿਲਕਾ ਵਿੱਚ 8-8, ਗੁਰਦਾਸਪੁਰ, ਮਾਨਸਾ ਅਤੇ ਮੋਹਾਲੀ ਵਿੱਚ 7-7, ਪਠਾਨਕੋਟ ਵਿੱਚ 3 ਅਤੇ ਫਿਰੋਜ਼ਪੁਰ ਵਿੱਚ 2 ਦੀ ਮੌਤ ਹੋ ਚੁੱਕੀ ਹੈ। ਸਰਕਾਰ ਦਾ ਤੋਹਫਾ, ਸੋਮਵਾਰ ਤੋਂ ਖੁੱਲੇਗੀ ਇਹ ਗੋਲਡ ਬੌਂਡ ਸਕੀਮ, ਜਾਣੋ ਫਾਇਦੇ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਵਿੱਤੀ ਸਾਲ 2021-22 ਲਈ ਸੋਵਰੇਨ ਗੋਲਡ ਬੌਂਡ ਸਕੀਮ ਦੀ ਪਹਿਲੀ ਵਿਕਰੀ 17 ਮਈ ਯਾਨੀ ਸੋਮਵਾਰ ਤੋਂ ਸ਼ੁਰੂ ਹੋਣ ਜਾ ਰਹੀ ਹੈ। ਵਿੱਤ ਮੰਤਰਾਲੇ ਨੇ ਕਿਹਾ ਹੈ ਕਿ ਸੋਵਰੇਨ ਗੋਲਡ ਬੌਂਡ ਮਈ ਤੋਂ ਲੈ ਕੇ ਸਤੰਬਰ ਵਿਚਕਾਰ 6 ਕਿਸ਼ਤਾਂ ਵਿੱਚ ਜਾਰੀ ਕੀਤੇ ਜਾਣਗੇ। ਵਿੱਤੀ ਸਾਲ 2021-22 ਦੀ ਪਹਿਲੀ ਕਿਸ਼ਤ ਨਿਵੇਸ਼ਕ 17 ਮਈ ਤੋਂ 21 ਮਈ ਵਿੱਚ ਘਰ ਖਰੀਦ ਸਕਦੇ ਹਨ ਅਤੇ 25 ਮਈ ਨੂੰ ਬੌਂਡ ਖਾਤੇ ਵਿੱਚ ਜਾਰੀ ਹੋ ਜਾਣਗੇ। ਇਸ ਗੋਲਡ ਬੌਂਡ ਸਕੀਮ ਵਿੱਚ ਸੋਨੇ ਦੀਆਂ ਕੀਮਤਾਂ ਚੜ੍ਹਨ ਨਾਲ ਫਾਇਦਾ ਤਾਂ ਮਿਲਦਾ ਹੈ, ਨਾਲ ਹੀ ਇਸ ਤੇ ਵਿਆਜ ਵੀ ਮਿਲਦਾ ਹੈ। ਸਰਕਾਰ ਵੱਲੋਂ ਇਹ ਰਿਜ਼ਰਵ ਬੈਂਕ ਜਾਰੀ ਕਰਦਾ ਹੈ। ਗੋਲਡ ਬੌਂਡ ਦਾ ਮੁੱਲ ਸਰਵ ਭਾਰਤੀ ਸਰਾਫਾ ਤੇ ਜਿਊਲਰਸ ਸੰਗਠਨ ਲਿਮਟਿਡ ਵੱਲੋਂ ਪਿਛਲੇ 3 ਕਾਰੋਬਾਰੀ ਦਿਨਾਂ ਵਿੱਚ ਜਾਰੀ 999 ਸ਼ੁੱਧਤਾ ਵਾਲੇ ਸੋਨੇ ਦੀਆਂ ਕੀਮਤਾਂ ਦਾ ਔਸਤ ਹੁੰਦਾ ਹੈ। ਸੋਨੇ ਦੀਆਂ ਕੀਮਤਾਂ ਵਿੱਚ ਭਵਿੱਖ ਵਿੱਚ ਹੋਣ ਵਾਲੇ ਵਾਧੇ ਦਾ ਫਾਇਦਾ ਮਿਲਦਾ ਹੈ। ਇਸ ਤੋਂ ਇਲਾਵਾ 2.5% ਦੀ ਦਰ ਨਾਲ ਇਸ ਉੱਪਰ ਵਾਧੂ ਵਿਆਜ ਵੀ ਮਿਲਦਾ ਹੈ। ਕਿਸਾਨਾਂ ਲਈ ਖੁਸ਼ਖਬਰੀ, 14 ਮਈ ਨੂੰ ਮੋਦੀ ਸਰਕਾਰ ਕਿਸਾਨਾਂ ਦੇ ਖਾਤੇ ਵਿੱਚ ਪਾਏਗੀ 2000 ਰੁਪਏ ਅਤੇ ਜਾਣੋ ਕਿਵੇਂ ਚੈੱਕ ਕਰ ਸਕਦੇ ਹੋ ਆਪਣਾ ਨਾਮ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਕਿਸਾਨਾਂ ਦੀ ਸਮੱਸਿਆ ਕਿਸੇ ਤੋਂ ਛੁਪੀ ਨਹੀਂ ਹੈ। ਸਰਕਾਰ ਕਿਸਾਨਾਂ ਦੀਆਂ ਦਿੱਕਤਾਂ ਨੂੰ ਦੂਰ ਕਰਨ ਲਈ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ। ਕੋਰੋਨਾ ਕਾਲ ਵਿੱਚ ਲਗਭਗ ਹਰ ਕਿਸੇ ਦੀ ਆਰਥਿਕ ਹਾਲਤ ਵਿਗੜੀ ਹੈ। ਇਸ ਦੇ ਮੱਦੇਨਜ਼ਰ ਸਰਕਾਰ ਨੇ ਆਰਥਿਕ ਪੈਕੇਜ ਦੀ ਵੀ ਘੋਸ਼ਣਾ ਕੀਤੀ ਹੈ। ਲੋਕਾਂ ਨੂੰ ਵਿੱਤੀ ਸੁਰੱਖਿਆ ਪ੍ਰਦਾਨ ਕਰਨ ਲਈ ਸਰਕਾਰ ਕਈ ਯੋਜਨਾਵਾਂ ਵਿੱਚ ਲਾ ਰਹੀ ਹੈ। ਇਹਨਾਂ ਵਿੱਚੋਂ ਇੱਕ ਸਰਕਾਰੀ ਯੋਜਨਾ ਦੇ ਤਹਿਤ ਹੁਣ ਸਰਕਾਰ 14 ਮਈ ਨੂੰ ਕਿਸਾਨਾਂ ਦੇ ਬੈਂਕ ਖਾਤਿਆਂ ਵਿੱਚ 2000 ਰੁਪਏ ਪਾਵੇਗੀ। ਪ੍ਰਧਾਨ ਮੰਤਰੀ ਮੋਦੀ ਨੇ ਦੇਸ਼ ਵਿੱਚ ਕਿਸਾਨਾਂ ਦੀ ਹਾਲਤ ਵਿੱਚ ਸੁਧਾਰ ਲਿਆਉਣ ਲਈ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਸ਼ੁਰੂਆਤ ਕੀਤੀ ਸੀ, ਜਿਸ ਦੀ 8ਵੀਂ ਕਿਸ਼ਤ ਦਾ ਭੁਗਤਾਨ ਸਰਕਾਰ ਕਰਨ ਜਾ ਰਹੀ ਹੈ। ਜੇਕਰ ਤੁਸੀਂ ਵੀ ਇਸ ਯੋਜਨਾ ਲਈ ਰਜਿਸਟਰ ਕੀਤਾ ਹੈ ਅਤੇ ਇਸ ਗੱਲ
ਹਾਲ ਦੀ ਜਾਣਕਾਰੀ ਚਾਹੁੰਦੇ ਹੋ ਕੀ ਤੁਹਾਨੂੰ ਅਗਲੀ ਕਿਸ਼ਤ ਮਿਲੇਗੀ ਜਾਂ ਨਹੀਂ ਤਾਂ ਤੁਸੀਂ ਪ੍ਰਧਾਨ ਮੰਤਰੀ ਕਿਸਾਨ ਸਕੀਮ ਲਈ ਸਮਰਪਿਤ ਪੋਰਟਲ ਦੇ ਜ਼ਰੀਏ ਇਸ ਗੱਲ ਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਆਖਰੀ ਵਰੇ ਨੂੰ ਸਾਡੇ ਯੂਨੀਵਰਸਿਟੀਆਂ ਦੇ ਸਾਰੇ ਵਿਦਿਆਰਥੀ ਬਿਨਾਂ ਪ੍ਰੀਖਿਆ ਹੋਣਗੇ ਪ੍ਰਮੋਟ, ਜਾਣੋ UGC ਦੀ ਨਵੀਂ ਗਾਈਡਲਾਈਨਸ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੋਰੋਨਾ ਇਨਫੈਕਸ਼ਨ ਦੀ ਨਵੀਂ ਲਹਿਰ ਨਾਲ ਦੇਸ਼ ਭਰ ਵਿੱਚ ਮਚੀ ਹਾਹਾਕਾਰ ਵਿੱਚ ਵਾਲੇ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਨੇ ਫਿਲਹਾਲ ਪ੍ਰੀਖਿਆਵਾਂ ਨਾਲ ਜੁੜਿਆ ਫੈਸਲਾ ਯੂਨੀਵਰਸਿਟੀਆਂ ਤੇ ਛੱਡ ਦਿੱਤਾ ਹੈ। ਉਹ ਸਥਾਨਕ ਹਾਲਾਤ ਨੂੰ ਦੇਖਦੇ ਹੋਏ ਪ੍ਰੀਖਿਆਵਾਂ ਕਰਵਾਉਣ ਜਾਂ ਫਿਰ ਵਿਦਿਆਰਥੀਆਂ ਨੂੰ ਸਿੱਧੇ ਪ੍ਰਮੋਟ ਕਰਨ ਦਾ ਫੈਸਲਾ ਲੈ ਸਕਣਗੇ। ਹਾਲਾਂਕਿ ਹੁਣ ਤੱਕ ਜਿਹੜੀ ਸਥਿਤੀ ਹੈ ਉਸ ਵਿੱਚ ਜ਼ਿਆਦਾਤਰ ਯੂਨੀਵਰਸਿਟੀਆਂ ਨੇ ਆਖਰੀ ਸਾਲ ਨੂੰ ਛੱਡ ਕੇ ਬਾਕੀ ਸਾਰੇ ਵਿਦਿਆਰਥੀਆਂ ਨੂੰ ਬਗੈਰ ਪ੍ਰੀਖਿਆ ਦੇ ਹੀ ਅਗਲੀਆਂ ਕਲਾਸਾਂ ਵਿੱਚ ਪ੍ਰਮੋਟ ਕਰਨ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਇਸ ਲਈ ਯੂਨੀਵਰਸਿਟੀਆਂ ਨੇ UGC ਵੱਲੋਂ ਪਿਛਲੇ ਸਾਲ ਪ੍ਰੀਖਿਆਵਾਂ ਨੂੰ ਲੈ ਕੇ ਤੈਅ ਕੀਤੇ ਗਏ ਦਿਸ਼ਾ ਨਿਰਦੇਸ਼ਾਂ ਨੂੰ ਆਧਾਰ ਬਣਾਇਆ ਹੈ। UGC ਦਾ ਕਹਿਣਾ ਹੈ ਕਿ ਕੋਰੋਨਾ ਇਨਫੈਕਸ਼ਨ ਦਾ ਅਸਰ ਦੇਸ਼ ਦੇ ਵੱਖ ਵੱਖ ਹਿੱਸਿਆਂ ਤੇ ਘੱਟ ਤੇ ਜ਼ਿਆਦਾ ਹੈ। ਇਸ ਦੌਰਾਨ ਯੂਨੀਵਰਸਿਟੀਆਂ ਨੇ ਗ੍ਰੈਜੂਏਸ਼ਨ ਦੇ ਪਹਿਲੇ ਤੇ ਦੂਜੇ ਸਾਲ ਦੇ ਵਿਦਿਆਰਥੀਆਂ ਨੂੰ ਇੰਟਰਨਲ ਅਸੈਸਮੈਂਟ ਜਾਂ ਫਿਰ ਪਿਛਲੇ ਸਾਲ ਦੇ ਪ੍ਰਦਰਸ਼ਨ ਦੇ ਆਧਾਰ ਤੇ ਨੰਬਰ ਦੇ ਕੇ ਪ੍ਰਮੋਟ ਕਰਨ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਅਹਿਮ ਖਬਰ, ਪੰਜਾਬ ਵਿੱਚ ਝੋਨੇ ਦੀ ਲਵਾਈ ਦੌਰਾਨ ਕਿਸਾਨਾਂ ਲਈ ਖੜੀ ਹੋਈ ਨਵੀਂ ਬਿਪਤਾ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿੱਚ ਝੋਨੇ ਦੀ ਲਵਾਈ ਇਸ ਵਾਰ 10 ਜੂਨ ਤੋਂ ਸ਼ੁਰੂ ਹੋ ਰਹੀ ਹੈ। ਇਸ ਦਰਮਿਆਨ ਇੱਕ ਨਵੀਂ ਮੁਸੀਬਤ ਖੜੀ ਹੋ ਗਈ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਢਿੱਲ ਨਾ ਦੇਣ ਕਾਰਨ ਝੋਨੇ ਦੀ ਲਵਾਈ ਦੌਰਾਨ ਮਜ਼ਦੂਰਾਂ ਦੀ ਘਾਟ ਹੋਣ ਦਾ ਖਦਸ਼ਾ ਬਣ ਗਿਆ ਹੈ। ਬੀਤੇ ਸਾਲ ਵੀ ਕੋਰੋਨਾ ਮਹਾਮਾਰੀ ਦੌਰਾਨ ਮਜ਼ਦੂਰਾਂ ਦੀ ਘਾਟ ਆ ਗਈ ਸੀ, ਕਿਉਂਕਿ ਪ੍ਰਵਾਸੀ ਮਜ਼ਦੂਰ ਆਪੋ ਆਪਣੇ ਘਰਾਂ ਨੂੰ ਪਰਤ ਗਏ ਸਨ। ਹੁਣ ਇਸ ਸਾਲ ਖੇਤੀ ਮਹਿਕਮੇ ਨੇ ਪੱਤਰ ਜਾਰੀ ਕਰਕੇ 10 ਜੂਨ ਤੋਂ ਮਗਰੋਂ ਝੋਨੇ ਦੀ ਲਵਾਈ ਦਾ ਸਮਾਂ ਤੈਅ ਕਰ ਦਿੱਤਾ ਹੈ। ਹਾਲਾਂਕਿ ਕਿਸਾਨਾਂ ਨੂੰ ਉਮੀਦ ਸੀ ਕਿ ਕਿਸਾਨੀ ਘੋਲ ਅਤੇ ਕੋਰੋਨਾ ਮਹਾਮਾਰੀ ਦੌਰਾਨ ਸਰਕਾਰ ਵੱਲੋਂ ਕਿਸਾਨਾਂ ਨੂੰ ਕੁਝ ਰਿਆਇਤ ਦਿੱਤੀ ਜਾਵੇਗੀ ਤਾਂ ਜੋ ਕਿਸਾਨ ਝੋਨਾ ਵੀ ਲਾ ਸਕਣ ਅਤੇ ਦਿੱਲੀ ਮੋਰਚੇ ਵਿੱਚ ਵੀ ਹਾਜ਼ਰੀ ਦੇ ਸਕਣ। ਦੋਸਤੋ, ਜੇ ਤੁਹਾਨੂੰ ਇਹ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਿਓ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।